ਭਾਜੀ ਮੈਂ ਇਹ ਕਹਿਣਾ ਸੀ ਕਿ ਡੈਡੀ ਦੀ ਥਾਂ ਤੇ ਮੈਂ ਕੰਮ ਕਰ ਸਕਦਾ। ਜਿਹੜਾ ਮੁੰਡਾ ਤੂੰ ਸਾਨੂੰ ਦਿਖਾਇਆ ਉਹ ਸਾਡੇ ਪਸੰਦ ਨਹੀਂ ਆਇਆ। ਪਾਪਾ ਤੁਸੀਂ ਸਿਰਫ ਪੈਸਾ ਦੇਖਦੇ ਹੋ, ਆਪਣੀ ਬੇਟੀ ਦੀ ਖੁਸ਼ੀ ਨਹੀਂ ਦੇਖੀ। ਜੇ ਮਦਦ ਹੀ ਕਰਨੀ ਆ ਨਾ ਤਾਂ ਮੇਰੇ ਭਰਾ ਦੀ ਕਰ। ਵੀਰੇ ਐਕਟਿਵਾ ਮਾੜੀ ਜਿਹੀ ਇੱਧਰ ਨੂੰ ਕਰਕੇ ਲਾ ਲਓ, ਸਾਹਿਬ ਦੀ ਗੱਡੀ ਆਉਣੀ ਹੁੰਦੀ ਆ। ਹੋਰ ਕਿਵੇਂ? ਠੀਕ ਹੈ। ਓਏ ਆਮਰ ਨਹੀਂ ਲੱਗਦਾ? ਆਹੋ ਇਹ ਤਾਂ ਉਹੀ ਹੈ, ਇਹ ਤਾਂ ਵਰਦੀ ਪਈ ਖੜਾ। ਆ ਜਾ ਮਿਲੀ ਇਹਨੂੰ। ਉਹ ਕੀ ਗੱਲ, ਮੂੰਹ ਫੇਰ ਲਿਆ ਦੇਖ ਕੇ, ਗੱਲ ਤਾਂ ਸੁਣ ਲਾ। ਨਹੀਂ ਨਹੀਂ ਵੀਰੇ, ਮੂੰਹ ਕਦੋਂ ਫੇਰਨਾ ਯਾਰ, ਉਹ ਬਸ ਕੰਮ ਜਿਹਾ ਕਰਦਾ ਫਿਰਦਾ ਸੀ। ਕੰਮ? ਉਹ ਤੂੰ ਇੱਥੇ ਕੰਮ ਲੱਗ ਗਿਆ? ਹਾਂਜੀ ਵੀਰੇ, ਉਹ ਡੈਡੀ ਉਰੇ ਜੋਬ ਕਰਦੇ ਨੇ ਨਾ, ਉਹ ਬਿਮਾਰ ਨੇ, ਜਦੋਂ ਤੱਕ ਉਹ ਠੀਕ ਨਹੀਂ ਹੁੰਦੇ ਮੈਂ ਉਦੋਂ ਤੱਕ ਇੱਥੇ ਹੀ ਜੋਬ ਕਰਦਾ। ਅੱਛਾ, ਤੇਰਾ ਡੈਡੀ ਉਰੇ ਸਿਕਿਉਰਿਟੀ ਗਾਰਡ ਆ? ਉਹ ਯਾਰ ਤੈਨੂੰ ਦੇਖਦਾ ਨਹੀਂ, ਸਿਕਿਉਰਿਟੀ ਗਾਰਡ ਦੀ ਵਰਦੀ ਪਾਈ ਆ, ਉਰੇ ਦਾ ਡੈਡੀ ਪ੍ਰਿੰਸੀਪਲ ਹੋਣਾ ਇੱਥੇ। ਉਹ ਤੂੰ ਤਾਂ ਬੜਾ ਹੁਸ਼ਿਆਰ ਸੀ ਉਹ ਅੰਗਰੇਜ਼ੀ 'ਚ, ਬੜੀ ਜਬਰ ਜਬਰ ਅੰਗਰੇਜ਼ੀ ਬੋਲਦਾ ਸੀ, ਨਾਲੇ ਤੂੰ ਤਾਂ ਥਾਣੇਦਾਰ ਬਣਨਾ ਸੀ, ਬਣ ਗਿਆ ਚਪੜਾ ਸੀ। ਉਹ ਕਲਾਸ 'ਚ ਨਾ ਕੁੜੀਆਂ ਇਹਨੂੰ ਕਿਊਟ ਕਿਊਟ ਕਹਿੰਦੀਆਂ ਸੀਗੀਆਂ, ਇਹਦਾ ਹਾਲ ਦੇਖ, ਇਹਦੀ ਫੋਟੋ ਖਿੱਚ ਦਿਖਾਵਾਂਗੇ ਕੁੜੀਆਂ ਨੂੰ, ਆ ਤੁਹਾਡੇ ਕਿਊਟ ਦਾ ਹਾਲ ਦੇਖ ਲਓ। ਖੜ ਜਾ, ਹੁਣ ਖਿੱਚ ਫੋਟੋ। ਉਹ ਤੈਨੂੰ ਫੋਟੋ ਖਿਚਾਉਂਦੇ ਹੋਏ ਸ਼ਰਮ ਨਹੀਂ ਆਉਂਦੀ ਆ ਵਰਦੀ 'ਚ? ਨਾ ਕੰਮ ਦੇ ਵਿੱਚ ਕਾਹਦੀ ਸ਼ਰਮ ਬਈ, ਭਰਾਵਾ ਕੰਮ ਛੋਟਾ ਵੱਡਾ ਨਹੀਂ ਹੁੰਦਾ, ਮੈਨੂੰ ਮਾਣ ਆ ਮੈਂ ਅੱਜ ਕੰਮ ਕਰਦਾ, ਆਹ ਯੂਨੀਫਾਰਮ ਪਾਈ ਆ, ਤੇ ਤੁਸੀਂ ਦੋਨੇ ਜਾਣੇ ਅੱਜ ਵੀ ਵਿਹਲੇ ਹੋ। ਬਹੁਤ ਵਧੀਆ ਜਵਾਬ ਦਿੱਤਾ ਵੀਰੇ, ਉਹ ਕੰਮ ਜਿਹੜਾ ਮਰਜ਼ੀ ਹੋਵੇ ਪਰ ਬੰਦੇ ਦੀ ਨਾ ਸ਼ਕਲ ਨਹੀਂ ਬਦਲ ਜਾਂਦੀ, ਉਹ ਕਿਊਟ ਹੀ ਰਹਿੰਦਾ। ਦੀਦੀ ਤੁਸੀਂ ਇੱਥੇ, ਤੁਹਾਨੂੰ ਇੱਥੇ ਦਾ ਐਡਰੈਸ ਕਿਹਨੇ ਦਿੱਤਾ? ਵੀਰੇ ਭੈਣਾਂ ਮੈਂ ਤੇਰੀ, ਤੇ ਭੈਣਾਂ ਭਰਾਵਾਂ ਨੂੰ ਲੱਭ ਹੀ ਲੈਂਦੀਆਂ ਨੇ, ਪਰ ਇੱਕ ਗੱਲ ਕਹਾਂ, ਆ ਜਿਹੜੇ ਤੇਰੇ ਦੋਸਤ ਨੇ ਨਾ ਇਹ ਬਹੁਤ ਘਟੀਆਂ ਨੇ। ਉਹ ਮੈਡਮ ਅਸੀਂ ਕਿਹੜਾ ਕੋਈ ਝੂਠ ਬੋਲਿਆ, ਹੁਣ ਆ ਚਪੜਾਸੀ ਵਾਲੀ ਵਰਦੀ ਪਾਈ ਖੜਾ, ਇਹਨੂੰ ਚਪੜਾਸੀ ਵੀ ਕਹਾਂਗੇ? ਬਕਵਾਸ ਬੰਦ ਕਰੋ ਆਪਣੀ, ਤੁਸੀਂ ਉਹ ਜਿਹੜੇ ਮਾਂ ਬਾਪ ਦੇ ਸਿਰ ਦੇ ਉੱਤੇ ਖਾਂਦੇ ਹੋ, ਤੇ ਅਮਰ ਉਹ ਆ ਜਿਹੜਾ ਮਿਹਨਤ ਦੀ ਕਮਾਈ ਖਾਂਦਾ। ਮੈਡਮ ਤੁਸੀਂ ਬੜੀ ਇਹਦੀ ਸਾਈਡ ਲੈਣੇ ਪਏ ਹੋ, ਤੁਹਾਡਾ ਕੋਈ ਰਿਸ਼ਤੇਦਾਰ ਆ ਇਹ? ਭਰਾ ਇਹ ਮੇਰਾ, ਉਹ ਜਿਹੜੀ ਤੁਸੀਂ ਬਕਵਾਸ ਕਰਦੇ ਹੋ ਨਾ ਇਹ ਸਿਰਫ ਗੱਲਾਂ ਨੇ, ਜੇ ਕਦੇ ਕੰਮ ਕਰਕੇ ਦੇਖਿਆ ਹੋਵੇ ਨਾ ਤਾਂ ਪਤਾ ਲੱਗੇ ਤੁਹਾਨੂੰ ਮਿਹਨਤ ਕਿਹਨੂੰ ਕਹਿੰਦੇ ਨੇ। ਉਹ ਗੱਲਾਂ ਨਾਲ ਤਾਂ ਆਪਾਂ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਬਣਾ ਦਿੰਦੇ ਆ। ਚਲੋ ਛੱਡੋ ਭੈਣੇ, ਕੀ ਕਹਿਣਾ ਇਹਨਾਂ ਨੂੰ, ਤੁਸੀਂ ਜਾਓ ਯਾਰ ਆਪਣਾ ਕੰਮ ਕਰ ਲਓ। ਭੈਣੇ ਤੁਸੀਂ ਇੱਥੇ ਕਿਵੇਂ ਆਏ? ਵੀਰੇ ਤੈਨੂੰ ਦੱਸਿਆ ਤਾਂ ਸੀਗਾ ਵੀ ਮੈਂ ਜਾਸੂਸ ਆ, ਉਹ ਮੈਨੂੰ ਤਾਂ ਮਿੰਟ 'ਚ ਪਤਾ ਲੱਗ ਜਾਂਦਾ ਵੀ ਕੌਣ ਕਿੱਥੇ ਆ ਕਿੱਥੇ ਨਹੀਂ। ਜੇ ਤੁਸੀਂ ਇੰਨਾ ਹੀ ਪਤਾ ਕਰ ਲੈਂਦੇ ਹੋ ਤਾਂ ਦੀਦੀ ਤੁਸੀਂ ਹਾਲੇ ਤੱਕ ਇਹ ਕਿਉਂ ਨਹੀਂ ਪਤਾ ਕੀਤਾ ਕਿ ਕਿਰਨ ਦੇ ਸਹੁਰੇ ਕਿੱਥੇ ਆ? ਵੀਰੇ ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ, ਨਾਲੇ ਉਹਨਾਂ ਨੇ ਕੋਈ ਛੋਟਾ ਗੁਨਾਹ ਨਹੀਂ ਕੀਤਾ, ਬਹੁਤ ਵੱਡਾ ਕੀਤਾ, ਤੇ ਉਹਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੂਗੀ। ਭੈਣੇ ਮੈਂ ਤਾਂ ਬਹੁਤ ਮਜਬੂਰ ਹੋਇਆ ਪਿਆ, ਡੈਡ ਦੀ ਹਾਲਤ ਦਿਨੋ ਦਿਨ ਖਰਾਬ ਹੋਈ ਜਾਂਦੀ ਆ, ਉਹ ਘਰ ਨੇ ਤੇ ਮੈਂ ਇੱਥੇ ਰੋਜ਼ੀ ਰੋਟੀ ਲਈ ਡੈਡੀ ਦੀ ਜੋਬ ਕਰਦਾ ਪਿਆ, ਜਿਹੜਾ ਕੁਛ ਮੈਂ ਪਤਾ ਕਰਨਾ ਸੀ ਮੈਂ ਪਤਾ ਕਰ ਹੀ ਨਹੀਂ ਪਾ ਰਿਹਾ। ਵੀਰੇ ਮੈਂ ਸਭ ਜਾਣਦੀ ਹਾਂ, ਤੇਰੇ ਘਰ ਦੇ ਹਾਲਾਤ ਮੇਰੇ ਤੋਂ ਲੁਕੇ ਨਹੀਂ ਹੋਏ, ਮੈਂ ਇਸੇ ਕਰਕੇ ਤਾਂ ਇੱਥੇ ਆਈ ਹਾਂ। ਆ ਲੈ ਵੀਰੇ ਆ ਕੁਛ ਕੁ ਪੈਸੇ ਨੇ, ਤੂੰ ਆਪਣੇ ਕੋਲ ਰੱਖ ਇਹਨਾਂ ਨੂੰ। ਨਹੀਂ ਨਹੀਂ ਭੈਣੇ ਮੈਂ ਇਹ ਪੈਸੇ ਨਹੀਂ ਰੱਖ ਸਕਦਾ। ਕਿਉਂ ਨਹੀਂ ਰੱਖ ਸਕਦਾ, ਮੈਂ ਭੈਣ ਨਹੀਂ ਹੈਗੀ ਤੇਰੀ, ਨਾਲ ਇਹ ਤੇਰੇ ਵਾਸਤੇ ਨਹੀਂ ਹੈਗੇ, ਇਹ ਮੰਮੀ ਡੈਡੀ ਵਾਸਤੇ ਆ। ਭੈਣੇ ਮੈਂ ਭਰਾ ਤੇਰਾ, ਤੇ ਭਰਾ ਭੈਣਾਂ ਨੂੰ ਪੈਸੇ ਦਿੰਦੇ ਹੁੰਦੇ ਨੇ, ਲੈਂਦੇ ਨਹੀਂ ਹੁੰਦੇ, ਤੁਸੀਂ ਸੋਚਿਆ ਇਹੀ ਮੇਰੇ ਲਈ ਬਹੁਤ ਵੱਡੀ ਗੱਲ ਆ, ਤੁਸੀਂ ਆ ਪੈਸੇ ਵਾਪਸ ਫੜ ਲਓ। ਨਾਲੇ ਮੈਨੂੰ ਭੈਣ ਵੀ ਕਹੀ ਜਾਂਦਾ ਤੇ ਨਾਲੇ ਭੈਣ ਦੇ ਫਰਜ਼ ਨਿਭਾਉਣ ਵੀ ਨਹੀਂ ਦਿੰਦਾ। ਉਹ ਵੀਰੇ ਮੈਂ ਤੈਨੂੰ ਇਹ ਐਵੇਂ ਨਹੀਂ ਰੱਖਣ ਵਾਸਤੇ ਦਿੱਤੇ, ਜਦ ਤੈਨੂੰ ਨੌਕਰੀ ਲੱਗ ਗਈ ਨਾ ਤੂੰ ਵੱਡਾ ਅਫਸਰ ਬਣ ਗਿਆ, ਉਦੋਂ ਮੈਨੂੰ ਦੇ ਦੀ, ਉਹ ਛੱਡਣ ਨਹੀਂ ਲੱਗੀ ਮੈਂ।
ਤੁਸੀਂ ਬਹੁਤ ਚੰਗੀ ਹੋ ਭੈਣੇ ਤੂੰ ਵੀ ਬਹੁਤ ਚੰਗਾ ਵੀਰੇ ਆ ਲੈ ਇਹ ਤੇ ਮੇਰਾ ਫੋਨ ਨੰਬਰ ਲਿਖਿਆ ਹੋਇਆ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਨਾ ਤੂੰ ਉਸੇ ਟਾਈਮ ਆਪਣੀ ਭੈਣ ਨੂੰ ਫੋਨ ਕਰ ਦੇ ਚੱਲ ਠੀਕ ਆ ਵੀਰੇ ਮੈਂ ਜਾਂਦੀ ਹਾਂ थक गए वैसे ना तुसी ना ड्रेस बहुत सोहनी लई है मिंदो वास्ते हाँ बुलाओ नू शायद ड्रेस देख के ओदा मूड ठीक हो जावे मूड ठीक नहीं ओ तो बहुत खुश हो जूगी कि ओदे पापा ने ओदे वास्ते पार के शॉपिंग कीती है पापा ने करनी नहीं सी पापा दी लाडली जो है बुलाओ नू किथे आ बुलाउनी आ मिंदो बेटा इधर आओ देखो तुहाडे पापा तुहाडे लई की लेके आए ने आओ बेटा आई नहीं ऐदा नहीं उन्हें आना जाके लेके आओ ठीक है जी लेके आने मिंदो बेटा मिंदो मिंदो कितने चली गई कितने चली गई मिंदो सुन दियो जी मिंदो अपने कमरे च है नहीं है नहीं देख मैं बाहर देख के आना किथे देखो किथे चली गई ले ओ रानी हार दियो मेनू मैं तेनु कहा ना मेरे को कोई रानी हार नहीं क्यों बार बार मंगी जाना है नहीं ओ पूरे 6 तोले दा रानी हार किथे गया ओ मेनू चंगी तरह याद आ हरेक चीज थोड़ी सोने दी मैं बेच के आउना बंगालन वाला हार आ ओ दे दो मेनू मैं नहीं देना तेनू बंगालन बड़ी याद आउंदी आ पक्का तू चड़ेल नू दे के आएगा जा फिर बेच के ओदे ते खर्चा करके आएगा ओ यार पागल हो तुसी यार ओ मेरी बनी बनाई सारी गेम तुसी बिगाड़ के रख देनी है मेरी इन्नी मेहनत कीती हुई है हुण कल्ले नू मिलन वास्ते बुलाया ओने की पता मम्मी कोई गल ही होवे यार ब्याह नू मन गए हुण समझदी क्यों नहीं मन जाणगे ओह बड़े बंदे ने ओहना नाल आपां मत्था नहीं लाउणा हैगा ਆਹ ਨਾਲ ਦੀ ਗਵਾਂਢ ਨੇ ਦੱਸ ਪਾਈ ਆ ਉੱਥੇ ਗੱਲ ਕਰਦੇ ਆਪਾਂ ਯਾਰ ਤੁਹਾਡਾ ਦਿਮਾਗ ਖਰਾਬ ਆ ਤੁਹਾਨੂੰ ਕਿਹਨੇ ਕਿਹਾ ਗਵਾਂਢਾਂ ਦੇ ਨਾਲ ਗੱਲ ਕਰਨ ਨੂੰ ਉਹ ਬੰਦਾ ਇੱਕ ਆ ਚਾਰ ਪਾਸੇ ਘਸਾਉਣ ਨੂੰ ਫਿਰਦੇ ਹੋ ਕਿੱਧਰ ਕਿੱਧਰ ਨੂੰ ਹੋ ਜਾਊਗਾ ਜਿਹੜੇ ਪਾਸੇ ਗੱਲ ਚੱਲਦੀ ਪਈ ਆ ਮੰਮੀ ਉੱਥੇ ਚਾਰਾ ਲੈਣ ਦੇ ਗਵਾਂਢਣ ਨੇ ਕਿਹਾ ਉਹ ਤੈਨੂੰ ਆਪ ਨੂੰ ਤਾਂ ਪਤਾ ਨਹੀਂ ਵੀ ਘਰ ਚੱਲਦਾ ਕਿਵੇਂ ਆ ਹੁਣ ਅਸੀਂ ਤਾਂ ਕੁਛ ਨਾ ਕੁਛ ਕਰਨਾ ਹੀ ਸੀ ਉਹ ਕਰੋ ਮੈਂ ਨਹੀਂ ਕਹਿੰਦਾ ਨਾ ਕਰੋ ਪਰ ਮੇਰੇ ਕੁਛ ਕਰਨ ਤੋਂ ਬਾਅਦ ਉਹ ਮੈਂ ਮਿਹਨਤ ਕਰਦਾ ਪਿਆ ਨਾ ਤੁਹਾਡੀ ਸਾਰੇ ਟੱਬਰ ਦੀ ਮੈਂ ਜ਼ਿੰਦਗੀ ਬਣਾਉਣ ਨੂੰ ਫਿਰਦਾ ਪਰ ਨਾ ਤੁਹਾਡੇ ਸਾਲੀ ਫ੍ਰੀ ਦੀ ਜਾਇਦਾਦ ਹਜਮ ਨਹੀਂ ਹੁੰਦੀ ਪਿੱਛੋਂ ਆਵਾਜ਼ ਨਾ ਮਾਰਿਓ ਉੱਥੇ ਹੀ ਚੱਲਿਆ ਉਹਨੂੰ ਮਿਲਣ ਨਾ ਖਰਾਬ ਕੀਤਾ ਮੇਰਾ ਪਤਾ ਨਹੀਂ ਹੁਣ ਕੀ ਕਰੂਗਾ ਇਹ ਕੀ ਨਹੀਂ ਮਾਫ਼ ਕਰਿਓ ਜੀ ਮੈਨੂੰ ਮੈਂ ਆਪਣੀ ਧੀ ਨੂੰ ਚੰਗੇ ਸੰਸਕਾਰ ਨਹੀਂ ਦੇ ਸਕੀ ਉਹ ਤੂੰ ਹੀ ਨਾ ਬੋਲੀ ਜਾ ਇੱਥੇ ਹੀ ਕਿਤੇ ਹੋਣੀ ਆ ਕਿਤੇ ਆਪਣੀ ਸਹੇਲੀ ਦੇ ਘਰੇ ਨਾ ਗਈ ਹੋਵੇ ਅੱਗੇ ਵੀ ਜੇ ਜਾਂਦੀ ਆ ਨਾ ਆ ਜੂਗੀ ਉਹ ਕੋਈ ਨਾ ਲੈ ਆ ਗਈ ਖੋਲ ਦਰਵਾਜ਼ਾ ਕੀ ਬਦਤਮੀਜੀ ਹੈ ਮਿੰਦੋ ਬਦਤਮੀਜੀ ਨਹੀਂ ਮੰਮੀ ਮੈਂ ਦੇਵ ਨਾਲ ਵਿਆਹ ਕਰਵਾਇਆ ਵਿਆਹ ਕੀ ਡਰਾਮਾ ਹੈ ਡੈਡੀ ਇਹ ਡਰਾਮਾ ਨਹੀਂ ਹੈਗਾ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਅਸੀਂ ਵਿਆਹ ਕਰਵਾ ਲਿਆ ਇਹ 'ਚ ਡਰਾਮੇ ਵਾਲੀ ਕਿਹੜੀ ਗੱਲ ਆ ਮੂੰਹ ਬੰਦ ਕਰ ਆਪਣਾ ਆ ਹਾਰ ਪਾ ਕੇ ਵਿਆਹ ਨਹੀਂ ਹੁੰਦੇ ਡੈਡੀ ਜੀ ਹੁਣ ਤਾਂ ਡੈਡੀ ਜੀ ਕਹਿ ਸਕਦਾ ਨਾ ਮੈਂ ਕਹਿ ਸਕਦਾ ਇਕੱਲੇ ਹਾਰ ਹੀ ਨਹੀਂ ਪਾਏ ਸੈਨ ਵੀ ਕੀਤੇ ਨੇ ਕੋਰਟ 'ਚ ਆਪਣਾ ਮੂੰਹ ਬੰਦ ਕਰ ਗਿਆ ਕਿਆ ਮੈਂ ਆਪਣੀ ਧੀ ਨਾਲ ਗੱਲ ਕਰ ਰਿਹਾ ਆ ਹਾਰ ਪਾ ਕੇ ਇਹ ਨਾ ਸੋਚੀ ਵੀ ਵਿਆਹ ਹੋ ਗਿਆ ਜਦ ਤੱਕ ਮਾਂ ਪਿਓ ਰਾਜੀ ਨਹੀਂ ਕੋਈ ਵਿਆਹ ਨਹੀਂ ਡੈਡੀ ਜੀ ਮੰਮੀ ਜੀ ਤੁਸੀਂ ਇਕੱਲੀ ਆਹ ਨਾ ਨਾ ਦੇਖੋ ਮੱਥੇ 'ਚ ਸੰਧੂਰ ਹੈ ਉਹ ਵੀ ਦੇਖੋ
ਉਹ ਤੋਂ ਬਾਅਦ ਸਾਈਨ ਕੀਤੇ ਨੇ ਉਹ ਵੀ ਦੇਖੋ, ਆ ਹੱਥਾਂ 'ਚ ਲਾਲ ਚੂੜਾ ਉਹ ਵੀ ਦੇਖੋ, ਅਤੇ ਘਰ ਵਾਲਾ ਨਾਲ ਖੜਾ ਉਹ ਵੀ ਦੇਖੋ, ਇਹ ਤੁਹਾਨੂੰ ਮਜ਼ਾਕ ਲੱਗਦਾ? ਅਸੀਂ ਨਹੀਂ ਮੰਨਦੇ ਇਸ ਵਿਆਹ ਨੂੰ। ਇਹੋ ਜਿਹੇ ਕਿੱਸੇ ਨਾ ਅਸੀਂ ਬਹੁਤ ਸੁਣਿਆ ਕਿ ਮਾਂ ਪਿਓ ਦੇ ਸਾਹਮਣੇ ਹਾਰ ਪਾ ਕੇ ਖੜ ਜਾਓ ਅਤੇ ਮਾਂ ਪਿਓ ਪਿਘਲ ਜਾਣਗੇ। ਅਸੀਂ ਨਹੀਂ ਪਿਘਲਦੇ। ਮੰਮੀ, ਤੁਹਾਨੂੰ ਪਿਘਲਾਉਣ ਕਰਕੇ ਅਸੀਂ ਇਹ ਹਾਰ ਨਹੀਂ ਪਾਏ। ਅਸੀਂ ਸੱਚੀ ਕੋਰਟ ਮੈਰਿਜ ਕਰਵਾ ਕੇ ਆਏ ਹਾਂ। ਤੈਨੂੰ ਕਿਹਾ ਨਾ ਅਸੀਂ ਨਹੀਂ ਮੰਨਦੇ। ਲੈ ਇਹਨੂੰ। ਹੁਣ ਕੀ ਹੋਇਆ ਕਾਕਾ, ਨਹੀਂ ਤਾਂ ਪੁਲਿਸ ਬੁਲਾਉਣੀ ਪੈਣੀ ਆ। ਪੁਲਿਸ ਦੀ ਧਮਕੀ ਨਾ ਦਿਓ ਮੈਨੂੰ। ਪੁਲਿਸ ਅਸੀਂ ਵੀ ਬੁਲਾ ਸਕਦੇ ਹਾਂ ਸਾਨੂੰ ਤੰਗ ਕਰਨ ਦੇ ਦੋਸ਼ 'ਚ। ਵਿਆਹ ਹੋਇਆ ਸਾਡਾ, ਮੰਨਦੇ ਕਿਉਂ ਨਹੀਂ ਤੁਸੀਂ? ਉਹ ਤੁਹਾਡਾ ਜਵਾਈ ਹੈ ਹੁਣ ਮੈਂ। ਬੁੱਥਾ ਬੰਦ ਕਰ ਓਏ, ਤੇਰੇ ਵਰਗਾ ਮੁਲਾਜ਼ਮ ਦਾ ਸਾਡਾ ਜਵਾਈ ਨਹੀਂ ਹੋ ਸਕਦਾ। ਡੈਡੀ ਪਲੀਜ਼, ਤੁਸੀਂ ਦੇਵ ਨਾਲ ਐਵੇਂ ਗੱਲ ਨਾ ਕਰੋ। ਇਹਦੇ ਵਿੱਚ ਇਹਨਾਂ ਦਾ ਕੋਈ ਕਸੂਰ ਹੀ ਨਹੀਂ ਹੈਗਾ। ਇਹਨਾਂ ਨੂੰ ਮੈਂ ਹੀ ਕਿਹਾ ਸੀ ਵਿਆਹ ਕਰਵਾਉਣ ਲਈ। ਕੀ ਬੋਲੀ ਇਹਨੇ ਮਿੰਦੋ, ਤੁਹਾਨੂੰ ਆਪਣੇ ਪਿਓ ਦੀ ਇੱਜ਼ਤ ਦਾ ਕੋਈ ਖਿਆਲ ਨਾ ਆਇਆ? ਐਸੇ 2% ਦੇ ਬੰਦੇ ਨੂੰ ਹਾਰ ਪਾ ਕੇ ਲਿਆਈ, ਇਹਦੇ ਵਰਗੇ ਤੋਂ ਮੈਂ ਡਰਾਈਵਰ ਨਾ ਰੱਖਾਂ। ਡੈਡੀ, ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਤੁਸੀਂ ਇਹ ਗੱਲ ਕਿਉਂ ਨਹੀਂ ਸਮਝਦੇ? ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ। ਹਾਂ ਪੁੱਤ, ਅਸੀਂ ਤਾਂ ਦੇਖ ਹੀ ਲਿਆ ਕਿ ਤੂੰ ਇਹ ਮੁੰਡੇ ਬਗੈਰ ਨਹੀਂ ਰਹਿ ਸਕਦੀ, ਪਰ ਆਪਣੇ ਮਾਂ ਪਿਓ ਦੇ ਬਿਨਾਂ ਰਹਿ ਸਕਦੀ ਹਾਂ। ਨਹੀਂ ਮੰਮੀ, ਮੈਂ ਤੁਹਾਡੇ ਬਗੈਰ ਵੀ ਨਹੀਂ ਰਹਿ ਸਕਦੀ, ਤਾਂ ਹੀ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਈ ਹਾਂ। ਹਾਂ ਆਈ ਹਾਂ ਪੁੱਤ, ਪਰ ਸਾਡਾ ਸਿਰ ਨੀਵਾਂ ਕਰਨ ਤੋਂ ਬਾਅਦ ਲੋਕ ਕੀ ਸੋਚਣਗੇ ਕਿ ਇਹਨੇ ਆਪਣੀ ਧੀ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ, ਜਿਹਨੇ ਆਪਣੇ ਲਈ ਮੁੰਡਾ ਆਪ ਲੱਭ ਲਿਆ। ਦੱਸ, ਅਸੀਂ ਅਮਰੀਕਾ ਵਾਲਿਆਂ ਨੂੰ ਕੀ ਜਵਾਬ ਦੇਵਾਂਗੇ ਕਿ ਸਾਡੀ ਕੁੜੀ ਨੇ ਆਪ ਵਿਆਹ ਕਰਾ ਲਿਆ ਆਪੇ ਮੁੰਡਾ ਲੱਭ ਕੇ? ਮੰਮੀ, ਤੁਸੀਂ ਐਵੇਂ ਨਾ ਕਹੋ, ਮੈਂ ਹੁਣ ਵੀ ਤੁਹਾਡੇ ਕਹਿਣੇ ਦੇ ਵਿੱਚ ਹੀ ਹਾਂ। ਠੀਕ ਹੈ, ਜੇ ਤੂੰ ਸਾਡੇ ਕਹਿਣੇ ਚਾਹਨਾ ਤਾਂ ਇਹ ਹਾਰ ਲਾ ਦੇ ਅਤੇ ਖੇੜਾ ਛੱਡ ਇਸ ਮੁੰਡੇ ਦਾ। ਪੁੱਤ, ਹਜੇ ਵੀ ਕਿਸੇ ਨੂੰ ਕੁਝ ਨਹੀਂ ਪਤਾ। ਨਹੀਂ ਨਹੀਂ ਮੰਮੀ, ਆਹ ਹਾਰ ਇੱਦਾਂ ਕਿਵੇਂ ਮੈਂ ਲਾ ਦੇਵਾਂ? ਤੁਸੀਂ ਬਸ ਸਾਡੇ ਰਿਸ਼ਤੇ ਨੂੰ ਅਪਣਾਓ ਅਤੇ ਸਾਨੂੰ ਆਸ਼ੀਰਵਾਦ ਦਿਓ। ਪਰੇ ਹੋ ਜਾ ਮੇਤੋਂ। ਬਸ ਕਰੋ ਡੈਡੀ, ਬਹੁਤ ਹੋ ਗਿਆ, ਤੁਹਾਨੂੰ ਦੇਵ 'ਤੇ ਹੱਥ ਚੱਕਣ ਦੀ ਕੋਈ ਲੋੜ ਨਹੀਂ ਹੈਗੀ। ਬਾਤ ਇਹ, ਇੱਕ ਬਗਾਨੇ ਬੰਦੇ ਕਰਕੇ ਤੂੰ ਆਪਣੇ ਪਿਓ ਨਾਲ ਬਹਿਸਦੀ ਹੈ? ਮੰਮੀ, ਮੈਂ ਕੋਈ ਬਹਿਸ ਨਹੀਂ ਕਰ ਰਹੀ, ਮੈਂ ਸਮਝਾ ਰਹੀ ਹਾਂ। ਮੇਰੀ ਕੋਈ ਮਜਬੂਰੀ ਆ ਜਿਹੜੀ ਮੈਂ ਤੁਹਾਨੂੰ ਨਹੀਂ ਦੱਸ ਸਕਦੀ। ਤੂੰ ਸਾਡੀ ਮਜਬੂਰੀ ਸਮਝੀ ਜਿਹੜੀ ਅਸੀਂ ਤੇਰੀ ਮਜਬੂਰੀ ਸਮਝੀਏ? ਇੱਕ ਕੰਮ ਕਰ, ਚਲੀ ਜਾ ਇੱਥੋਂ, ਤੇਰਾ ਤੇ ਸਾਡਾ ਕੋਈ ਰਿਸ਼ਤਾ ਨਹੀਂ। ਓਹ ਹਾਂ, ਕੀ ਇਹ ਤਾਂ ਗੇਮ ਹੀ ਪਲਟ ਗਈ। ਨਹੀਂ ਨਹੀਂ, ਜੇ ਇਹਨਾਂ ਨੇ ਘਰੋਂ ਕੱਢਤਾ, ਰਿਸ਼ਤਾ ਤੋੜਤਾ, ਤਾਂ ਜੋ ਮੈਂ ਸੋਚਿਆ ਉਹ ਸੱਚ ਕਿਵੇਂ ਹੋਊਗਾ? ਮੈਂ ਹੀ ਕੁਛ ਕਰਦਾ, ਮਾਫੀ ਮੰਗ ਲਾ। ਹਾਂ ਨਹੀਂ ਨਹੀਂ ਮੰਮੀ ਜੀ, ਡੈਡੀ ਜੀ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਉਹ ਅਸੀਂ ਬੱਚੇ ਹਾਂ ਤੁਹਾਡੇ, ਬੱਚਿਆਂ ਤੋਂ ਗਲਤੀ ਹੋ ਹੀ ਜਾਂਦੀ ਹੈ ਨਾ। ਜਿਵੇਂ ਤੁਸੀਂ ਕਹੋਗੇ ਡੈਡੀ ਜੀ, ਮੈਂ ਉਵੇਂ ਹੀ ਕੰਮ ਕਰੂੰਗਾ। ਨਾਲੇ ਤੁਹਾਨੂੰ ਵੀ ਤਾਂ ਕੋਈ ਸਹਾਰਾ ਦੇਣ ਵਾਲਾ ਚਾਹੀਦਾ ਨਾ। ਜੇ ਇਹ ਅਮਰੀਕਾ ਚਲੀ ਗਈ ਤਾਂ ਤੁਸੀਂ ਇੱਥੇ ਇਕੱਲੇ ਨਹੀਂ ਰਹਿ ਜਾਓਗੇ। ਇਹਨੇ ਵੀ ਇਹੀ ਸੋਚਿਆ ਕਿ ਜੇ ਇਹਦਾ ਤਾਂ ਮੇਰਾ ਵਿਆਹ ਹੋ ਜੂਗਾ, ਅਮਰੀਕਾ ਵਾਲਾ ਝੰਝਟ ਖਤਮ, ਬਲਕਿ ਤੁਹਾਡੀ ਸੇਵਾ ਕਰਾਂਗੇ। ਮੈਂ ਰੋਜ਼ ਰਾਤ ਨੂੰ ਤੁਹਾਡੇ ਪੈਰ ਘੁੱਟਿਆ ਕਰੂੰਗਾ, ਤੁਹਾਡੀਆਂ ਬਾਹਾਂ ਘੁੱਟਿਆ ਕਰੂੰਗਾ। ਬਸ ਸਾਡੀ ਇਸ ਗਲਤੀ ਨੂੰ ਮਾਫ਼ ਕਰ ਦਿਓ। ਅਸੀਂ ਵਾਅਦਾ ਕਰਦੇ ਹਾਂ, ਅੱਗੇ ਤੋਂ ਜੋ ਕੁਛ ਕਰਾਂਗੇ ਤੁਹਾਡੇ ਤੋਂ ਪੁੱਛ ਕੇ ਕਰਾਂਗੇ। ਓਏ ਬੰਦੇ ਦਾ ਪਤਾ ਨਹੀਂ ਤੂੰ ਕਿਹਾ ਜਿਹਾ, ਪਰ ਤੂੰ ਐਕਟਰ ਬਹੁਤ ਵਧੀਆ, ਲੇਕਿਨ ਤੇਰੀ ਐਕਟਿੰਗ ਦਾ ਮੇਰੇ ਕੋਈ ਅਸਰ ਨਹੀਂ ਹੋਣਾ, ਉਹ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਜਾਂ ਦਫਾ ਹੋ ਜਾ ਇੱਥੋਂ। ਡੈਡੀ ਜੀ, ਐਂ ਕਿਵੇਂ ਚਲੇ ਜਾਈਏ? ਅਸੀਂ ਤਾਂ ਬਸ ਤੁਹਾਡੇ ਕੋਲ ਰਹਾਂਗੇ। ਇੱਥੇ ਇੱਥੇ ਤੈਨੂੰ ਮੈਂ ਇੱਕ ਮਿੰਟ ਨਾਲ ਰੁਕਾਂ ਦੇਵਾਂ, ਜਾਂ ਨਿਕਲ ਜਾ ਇੱਥੋਂ। ਇਹਦਾ ਮਤਲਬ ਪਾਪਾ ਤੁਸੀਂ ਆਪਣੀ ਧੀ ਨੂੰ ਆਪਣੇ ਕੋਲ ਨਹੀਂ ਰੱਖੋਗੇ? ਚਲੋ ਦੇਵ, ਆਪਾਂ ਇੱਥੋਂ ਚੱਲਦੇ ਹਾਂ। ਨਹੀਂ, ਜਾਣਾ ਕਿੱਥੇ ਆ? ਆਪਾਂ ਕੀ ਸੋਚਿਆ ਸੀ, ਆਪਾਂ ਮੰਮੀ ਡੈਡੀ ਦੀ ਸੇਵਾ ਕਰਾਂਗੇ, ਆਪਾਂ ਕਿਤੇ ਨਹੀਂ ਜਾਣਾ।
कुटन चाहे मारन चाहे गाला कढ़न पर आपां इत्थे रहना किथे जावांगे आपां तुहाडे घरे चलांगे अपने घरे हाँ चले जाओ असीं समझांगे साडी कोई धी नहीं सी